कबीर जिस मरने ते जग डरे मेरे मन आनंद मरने ही ते पाईए पूर्ण परमानंद। साडा वीर दीप सिद्धू उस परमानंद दी जोत दे विच उस वाहिगुरु अकाल पुरख दी जोत दे विच उहदी जोत समा गई है। सानू सारिआं नूं बड़ा दुख है अज असीं जिथे उहदी याद मना रहे हां नाल दी नाल ही उहदा जिहड़ा मिशन एक अधूरा मिशन रह गया सी कि आ जिहड़ियां इलैक्शनस ने इन्हां इलैक्शनस दे विच पंथक सोच वाले लोग जो सरदार सिमरनजीत सिंह मान की अगवाई विच इकट्ठे होए ने ਉਹ ਉਮੀਦਵਾਰਾਂ ਨੂੰ ਜਿਤਾਇਆ ਜਾਵੇ। ਸੋ ਇਸ ਕਾਰਜ ਦੇ ਉੱਪਰ ਉਹ ਲੱਗਾ ਹੋਇਆ ਸੀ। ਸੋ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਸੋ ਮੇਰੀ ਦੀਪ ਸਿੱਧੂ ਦੇ ਨਾਲ ਜਿਹੜੀ ਪਹਿਲੀ ਮੁਲਾਕਾਤ ਹੋਈ ਸੀਗੀ 6 ਸਾਲ ਪਹਿਲਾਂ ਫਿਲਮ ਅਦਾਕਾਰ ਧਰਮਿੰਦਰ ਸਨੀ ਦਿਓਲ ਉਹਨਾਂ ਦੇ ਘਰ ਬੰਬੇ ਵਿੱਚ ਹੋਈ ਸੀ। ਮੈਂ ਵੀ ਬੰਬੇ ਰਹਿੰਦਾ ਸੀ, ਦੀਪਵੀਰ ਵੀ ਬੰਬੇ ਸੀਗਾ, ਇੱਕ ਫਿਲਮ ਡਾਇਰੈਕਟਰ ਸੀ ਜਤਿੰਦਰ ਮੋਰ। ਉਹਨਾਂ ਨੇ ਸਾਨੂੰ ਦੋਨਾਂ ਨੂੰ ਇੱਕ ਫਿਲਮ ਆਫਰ ਕੀਤੀ ਕਿ ਮੈਂ ਚਾਹੁੰਦਾ ਤੁਸੀਂ ਦੋਨੋਂ ਇਕੱਠੇ ਇੱਕ ਫਿਲਮ ਕਰੋ। ਸਾਡੇ ਵਾਲੇ ਫਿਲਮ ਦਾ ਨਾਂ ਸੀ। ਸੋ ਉਹਦੇ ਸੰਬੰਧ ਵਿੱਚ ਅਸੀਂ ਧਰਮਿੰਦਰ ਜੀ ਦੇ ਘਰ ਦੋਵੇਂ ਇਕੱਠੇ ਹੋਏ, ਜਤਿੰਦਰ ਮੋਹਰ ਸਾਡੇ ਨਾਲ ਸੀ, ਧਰਮ ਜੀ ਦੇ ਨਾਲ ਮੁਲਾਕਾਤ ਹੋਈ, ਧਰਮ ਜੀ ਨੂੰ ਮੈਂ ਸਾਡਾ ਹੱਕ ਦੀ ਸੀਡੀ ਦਿੱਤੀ। ਸੋ ਉੱਥੇ ਬਹੁਤ ਸਾਡੀਆਂ ਚਰਚਾਵਾਂ ਹੋਈਆਂ। ਉਸ ਤੋਂ ਬਾਅਦ ਅਸੀਂ ਲਗਾਤਾਰ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਰਹੇ, ਚਾਹੇ ਅਸੀਂ ਉਹ ਫਿਲਮ ਇਕੱਠੇ ਨਹੀਂ ਕਰ ਸਕੇ ਕਿਉਂਕਿ ਉਹ ਵਿੱਚੇ ਹੀ ਪ੍ਰੋਜੈਕਟ ਰਹਿ ਗਿਆ, ਜਾਂ ਦੀਪ ਅਤੇ ਮੇਰੀ ਆਪਣੀ ਆਪਣੀ ਪਲੈਨਿੰਗ। ਫਿਲਮ ਇੰਡਸਟਰੀ 'ਚ ਕਈ ਵਾਰ ਹੁੰਦਾ ਪਲੈਨਿੰਗਾਂ ਕਰਦੇ ਹੋ ਪਰ ਸਿਰੇ ਨਹੀਂ ਚੜ੍ਹਦੀਆਂ। ਸੋ ਉਹ ਫਿਲਮ ਤਾਂ ਸਿਰੇ ਨਹੀਂ ਚੜ੍ਹੀ ਪਰ ਅਸੀਂ ਇੱਕ ਦੂਸਰੇ ਨੂੰ ਮਿਲਿਆ ਸੀ, ਇੱਕ ਦੂਸਰੇ ਦੀ ਇੱਜ਼ਤ ਸੀ, ਇੱਕ ਦੂਸਰੇ ਪ੍ਰਤੀ ਰਿਸਪੈਕਟ ਸੀ, ਇੱਕ ਦੂਸਰੇ ਦੇ ਕੰਮ ਦੀ, ਇੱਕ ਦੂਸਰੇ ਦੀ ਸੋਚ ਦੀ। ਅਤੇ ਉਸ ਤੋਂ ਬਾਅਦ ਮੌਕਾ ਕਦੀ ਮੁਲਾਕਾਤ ਦਾ ਤਾਂ ਬਣਿਆ ਨਹੀਂ ਪਰ ਮੈਸੇਜ ਦੇ ਉੱਪਰ ਅਸੀਂ ਇੱਕ ਦੂਸਰੇ ਨੂੰ ਸ਼ੇਅਰ ਕਰਦੇ, ਚਲੋ ਕਿਸੇ ਦੀ ਫਿਲਮ ਰਿਲੀਜ਼ ਹੁੰਦੀ ਮੇਰੀ ਜਾਂ ਮੈਨੂੰ ਉਹਨੇ ਭੇਜਣਾ, ਮੈਂ ਉਹਨੂੰ ਭੇਜਣਾ, ਉਹਦੀ ਜੋ ਯੋਰਾ 2 ਨੰਬਰ ਫਿਲਮ ਆਈ ਅਤੇ ਮੈਂ ਵਧਾਈ ਭੇਜੀ। ਸੋ ਹੋਰ ਗੱਲਾਂ ਬਾਤਾਂ ਸਾਡੀਆਂ ਚੱਲਦੀਆਂ ਰਹੀਆਂ। ਫਿਰ ਸਮਾਂ ਆਇਆ ਕਿਸਾਨੀ ਸੰਘਰਸ਼ ਦਾ। ਜਦੋਂ ਕਿਸਾਨੀ ਸੰਘਰਸ਼ ਇੱਥੋਂ ਚੱਲ ਰਿਹਾ ਸੀ ਅਤੇ ਮੈਂ ਦੇਖ ਰਿਹਾ ਸੀ ਬੰਬੇ ਵਿੱਚ ਬੈਠਾ, ਮਨ ਦੇ ਵਿੱਚ ਬੜੇ ਉਤਾਵਲੇ ਅਤੇ ਬੜੀਆਂ ਉਹ ਜਜ਼ਬਾਤ ਉੱਠ ਰਹੇ ਸੀਗੇ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ, ਪੰਜਾਬ ਦੇ ਜਿਹੜੇ ਵੀਰ ਭੈਣ ਭਰਾਵਾਂ ਨੇ ਉਹ ਸੜਕਾਂ ਦੇ ਉੱਤੇ ਬੈਠੇ ਨੇ ਅਤੇ ਦਿੱਲੀ ਨੇ ਇੱਕ ਕਾਲੇ ਕਾਨੂੰਨਾਂ ਦਾ ਇੱਕ ਇਹੋ ਜਿਹਾ 3 ਕਾਨੂੰਨ ਪਾਸ ਕੀਤੇ ਨੇ। ਸੋ ਮੈਂ ਉੱਥੇ ਬੈਠਾ ਕੁਛ ਕਰ ਤਾਂ ਨਹੀਂ ਸੀ ਪਰ ਸਕ ਰਿਹਾ, ਪਰ ਜੋ ਸੋਸ਼ਲ ਮੀਡੀਆ 'ਤੇ ਜਿੰਨਾ ਕੁ ਮੈਂ ਜੋਗਾ ਸੀ ਉੰਨੀ ਕੁ ਪੋਸਟ ਪਾ ਰਿਹਾ ਸੀ। ਨਾਲ ਦੀ ਨਾਲ ਮੈਂ ਦੀਪਵੀਰ ਦੀਆਂ ਗਤੀਵਿਧੀਆਂ ਦੇਖ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਉਹ ਬੰਬੇ ਦੀ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਅਤੇ ਇੱਥੇ ਲਗਾਤਾਰ ਲੱਗਾ ਹੋਇਆ। ਸੋ ਅਖੀਰ ਜਿਹੜਾ ਇੱਕ ਸ਼ੰਭੂ ਬਾਰਡਰ 'ਤੇ ਇਕੱਠ ਹੋਇਆ, ਉਸ ਇਕੱਠ ਤੋਂ 2 ਕੁ ਦਿਨ ਪਹਿਲਾਂ ਮੈਂ ਇੱਥੇ ਪਹੁੰਚ ਗਿਆ ਬੰਬੇ ਅਤੇ ਮੈਂ ਪਰਮਾਨੈਂਟਲੀ ਆਪਣਾ ਬੁਰੀ ਬਿਸਤਰਾ ਉੱਥੋਂ ਗੋਲ ਕਰਕੇ ਮੈਨੂੰ ਲੱਗਾ ਕਿ ਸੰਘਰਸ਼ ਲੰਬਾ ਚੱਲਣਾ ਅਤੇ ਇੱਥੇ ਹੀ ਹੁਣ ਰਹਿੰਦੇ। ਨਾਲ ਦੀ ਨਾਲ ਕਰੋਨਾ ਦਾ ਸਮਾਂ ਵੀ ਸੀਗਾ, ਹੋਰ ਵੀ 1-2 ਕਾਰਨ ਸੀਗੇ। ਸੋ ਮੈਂ ਵੀ ਇੱਥੇ ਆ ਗਿਆ, ਮੇਰੀ ਦੀਪ ਦੇ ਨਾਲ ਗੱਲਬਾਤ ਹੋਈ ਐਂਡ ਮੈਂ ਦੀਪ ਨੂੰ ਇਹ ਅਪੀਲ ਕੀਤੀ, ਮੈਂ ਕਿਹਾ ਵੀਰ ਦੇਖ ਆਪਾਂ ਸਪੋਰਟਰ ਹੈ, ਕਿਸਾਨ ਜਥੇਬੰਦੀਆਂ ਸਾਡੇ ਆਗੂ ਨੇ ਅਤੇ ਆਪਾਂ ਉਹਨਾਂ ਦੀ ਸਪੋਰਟ ਕਰੀਏ। ਸੋ ਸਾਡੀ ਸਾਰੇ ਕਲਾਕਾਰਾਂ ਦੀ ਇੱਕ ਟੀਮ ਸੀਗੀ। ਸੋ ਸਾਰਿਆਂ ਦੀ ਸਾਡੀ ਇਹ ਸੋਚ ਸੀਗੀ ਕਿ ਆਪਾਂ ਇਹਦੇ ਵਿੱਚ ਸਪੋਰਟਰ, ਜਿੱਦਾਂ ਸਪੋਰਟਿੰਗ ਕਾਸਟ ਹੁੰਦੀ ਹੈ, ਅਸੀਂ ਮੁੱਖ ਅਦਾਕਾਰ ਨਹੀਂ ਹਾਂ ਇਸ ਕਿਸਾਨ ਮੋਰਚੇ ਦੇ, ਅਤੇ ਇਹ ਜਿਹੜੀ ਲਹਿਰ ਹੈ, ਇਹ ਜਿਹੜੀ ਇਹਦੀ ਅਗਵਾਈ ਕਰ ਰਹੀ ਹੈ ਕਿਸਾਨ ਜਥੇਬੰਦੀਆਂ, ਅਤੇ ਆਪਾਂ ਪਿੱਛੇ ਰਹਿ ਕੇ ਇਹਨਾਂ ਦੀ ਸਪੋਰਟ ਕਰਦੇ ਹਾਂ। ਪਰ ਦੀਪ ਦੇ ਵਿਚਾਰ ਵੱਖਰੇ ਸੀਗੇ, ਸੋ ਅਸੀਂ ਆਪਣੇ ਰਸਤੇ 'ਤੇ ਉਸ ਕਿਸਾਨ ਮੋਰਚੇ ਨੂੰ ਸਪੋਰਟ ਕਰ ਰਹੇ ਸੀ ਆਪਣੇ ਢੰਗ ਨਾਲ, ਅਤੇ ਦੀਪਵੀਰ ਆਪਣੇ ਢੰਗ ਦੇ ਨਾਲ ਆਪਣਾ ਯੋਗਦਾਨ ਪਾ ਰਿਹਾ ਸੀਗਾ। 26 ਜਨਵਰੀ ਵਾਲਾ ਜਿਹੜਾ ਉੱਥੇ ਦਿੱਲੀ ਵਿੱਚ ਜੋ ਕੁਛ ਹੋਇਆ, ਮੇਰੇ ਉਹਦੇ ਉੱਤੇ ਵੀ ਦੀਪ ਸਿੱਧੂ ਦੇ ਨਾਲ ਵਿਚਾਰ ਵੱਖਰੇ ਸੀਗੇ। ਸੋ ਇਹ ਸਾਰੇ ਵਿਚਾਰ ਵੱਖਰੇ ਹੋਣ ਦਾ ਮਤਲਬ ਇਹ ਨਹੀਂ ਇੱਕ ਮੁੱਦੇ 'ਤੇ ਜੇ ਤੁਹਾਡੇ ਵਿਚਾਰ ਵੱਖਰੇ ਆਉਣਾ ਤਾਂ ਅਸੀਂ ਦੁਸ਼ਮਣ ਹੋ ਗਏ। ਸੋ ਪਿਆਰ ਸੀ ਉਹਦੇ ਪ੍ਰਤੀ, ਸਤਿਕਾਰ ਸੀਗਾ। ਸੋ ਉਸ ਤੋਂ ਬਾਅਦ ਬੰਦੀ ਸਿੰਘ ਮਾਰਚ ਜਿਹੜਾ ਹੋਣਾ ਸੀਗਾ ਇੱਥੋਂ ਹੋਇਆ।